एक और बहुत ही खूबसूरत मुटियार टैग नंबर 705 श्वेता गंडोत्रा श्वेता मैं तुम्हें पूछना चाहूँगी सक्सेस सफलता और हैप्पीनेस खुशी तुम दोनों को किस तरह डिफाइन करोगे सफलता होंगी है कि जिन्ना मर्जी कित भी जाके जिस चीज़ में तुम्हारा दिल नहीं करता काम कर अगर तुम वो करते हो तो तुम वो खुशी नहीं मिलेगी तो ना ही तुम्हारा कोई ज़्यादा वो इंटरस्ट होगा कि तुम यह करना या नहीं करना तो वो तुम्हारे लिए ज़्यादा मैटर नहीं करेगा वो तुम्हें सफलता भी ज़्यादा नहीं मिल सकती लेकिन जिस चीज़ को तुम्हें खुशी होगी करन सफलता जरूर मिलती है वेरी नाइस मतलब जी आज तुसी सफल होते हो तो तुसी बहुत खुश हो यस मैम बहुत उन्होंने एक्सपायर होया बट मेरे ससुर है मेरे पापा उन्होंने मैं क्या कि नहीं तू जा सानू पता है तेनू बहुत शौक है तू जा कोई गल नहीं ते उन्होंने मैं इथे भेजा है मैनु लगता है जिन्या भी लेडीज इथे आई है दे आर विद देयर फैमिली सपोर्ट यस मैम बहुत बिना फैमिली तो तुसी मैनु नहीं लगता कभी सक्सेसफुल हो पाओगे यस मैम बहुत घट होंगे मतलब ਤੁਹਾਨੂੰ ਭੇਜਿਆ ਉਹਨਾਂ ਨੇ ਤੇ ਰਿਸਪੈਕਟ ਹੈ ਤੇ ਤੁਹਾਡੇ ਪਿਆਰ ਕਰਦੇ ਤਾਂ ਹੀ ਤੁਸੀਂ ਸਾਰੇ ਇੱਥੇ ਹੈਗੇ ਹੋ ਬਹੁਤ ਵਧੀਆ ਥੈਂਕ ਯੂ ਮੈਮ ਥੈਂਕ ਯੂ ਥੈਂਕ ਯੂ ਮੈਮ ਤੇ ਹੁਣ ਤੁਹਾਡੀਆਂ ਸਾਰੇ ਦੀਆਂ ਜ਼ੋਰਦਾਰ ਤਾਲੀਆਂ ਦੇ ਵਿੱਚ ਮੈਂ ਮੰਚ ਤੇ ਸੱਦਾ ਦੇਣ ਜਾ ਰਿਹਾ ਟੈਗ ਨੰਬਰ 706 ਮਨੂ ਕਾਂਸਰਾ ਪੰਜਾਬੀਅਤ ਬਾਰੇ ਤੁਹਾਨੂੰ ਕਿੰਨੀ ਕੁ ਨੌਲੇਜ ਅਸੀਂ ਦੇਖਿਆ ਵਾ ਉਹ ਤੁਸੀਂ ਕੁਐਸਚਨ ਵਗੈਰਾ ਪੁੱਛ ਸਕਦੇ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਪੰਜਾਬੀ ਲੋਕ ਨਾਚ ਕਿਹੜੇ ਹੁੰਦੇ ਨੇ ਮੈਮ ਜੋ ਸਾਡੇ ਪੁਰਾਣੇ ਡਾਂਸ ਜੋ ਹਮਾਰੇ ਮਤਲਬ ਕੁਛ ਤੋਂ ਚੱਲੇ ਆ ਰਹੇ ਜੋ ਪੁਰਾਣੇ ਡਾਂਸ ਨੇ ਉਹਨਾਂ ਲੋਕ ਨਾਚ ਕਹਿੰਦੇ ਨੇ ਓਕੇ ਅਤੇ ਸਾਡੇ ਪੰਜਾਬੀ ਲੋਕ ਨਾਚ ਕਿਹੜੇ ਕਿਹੜੇ ਨੇ ਗਿੱਧਾ ਭੰਗੜਾ ਸੰਮੀ ਲੁੱਡੀ ਇੱਕ ਅੱਧਾ ਹੋਰ ਧਮਾਲ ਵੀ ਹੁੰਦਾ ਠੀਕ ਹੈ ਜਾਗੋ ਚਲੋ ਥੈਂਕ ਯੂ
ਚੀਜ਼ਾਂ ਥੋੜ੍ਹੀ ਜਿਹੀ ਕਰੈਕਟ ਕਰਨਾ ਚਾਹੂੰਗੀ। ਪਹਿਲਾਂ ਵੀ ਕਿਸੇ ਨੇ ਕਿਹਾ ਕਿ ਜਿਹੜੀ ਚੀਜ਼ਾਂ ਅਸੀਂ ਡੇਲੀ ਲਾਈਫ 'ਚ ਯੂਜ਼ ਕਰਦੇ ਹਾਂ ਸਾਨੂੰ ਉਹਨਾਂ ਬਾਰੇ ਪਤਾ। ਪੰਜਾਬੀ ਦਾ ਮਤਲਬ ਹੈ ਜੋ ਸਾਡਾ ਸੱਭਿਆਚਾਰ, ਸਾਡਾ ਕਲਚਰ ਜੋ ਕਾਫ਼ੀ ਪੁਰਾਣਾ ਸਾਡੇ ਮਤਲਬ ਬਜ਼ੁਰਗਾਂ ਦੇ ਟਾਈਮ ਤੋਂ ਚੱਲਿਆ ਆ ਰਿਹਾ, ਉਹ ਅਸੀਂ ਮਤਲਬ ਆਹ ਵਰਡ ਵੀ ਯੂਜ਼ ਕਰ ਸਕਦੇ ਕਿ ਜੋ ਅਸੀਂ ਡੇਲੀ ਰੂਟੀਨ 'ਚ ਅੱਜ ਅਸੀਂ ਉਹ ਸਾਰੀ ਇੱਕ ਤਰ੍ਹਾਂ ਉਹ ਸੱਭਿਆਚਾਰ ਦੇ ਅਕੋਰਡਿੰਗ ਨਹੀਂ ਚੱਲ ਰਹੇ, ਟੋਟਲੀ ਬਹੁਤ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਰੀਪਲੇਸ ਕਰ ਲਿਆ ਹੋਇਆ ਅਤੇ ਆਪਾਂ ਇਹ ਚੀਜ਼ਾਂ ਨਹੀਂ ਕਹਿਣੀਆਂ ਕਈ, ਹੈ ਨਾ। ਅਤੇ ਬਾਕੀ ਤੁਸੀਂ ਹੋਰ ਦੱਸੋ, ਕੁੜੀਆਂ ਦੇ ਵਿਆਹ ਵਿੱਚ ਗਾਉਣ ਵਾਲੇ ਗਾਣਿਆਂ ਨੂੰ ਕੀ ਕਿਹਾ ਜਾਂਦਾ, ਤੁਸੀਂ ਕੀ ਕਰ ਰਹੇ ਹੋ ਟੈਲੈਂਟ ਰਾਊਂਡ ਦੇ ਵਿੱਚ? ਮੈਮ, ਮੈਂ ਡਾਂਸ ਪਰਫੋਰਮ ਕਰਨਾ ਜੀ। ਓਕੇ, ਤੁਹਾਨੂੰ ਕੋਈ ਸੁਹਾਗ ਆਉਂਦਾ, ਦੋ ਲਾਈਨਾਂ ਸੁਣਾਓਗੇ? ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲਿਆ ਸਾ ਤੁਰੇ ਜਾਣਾ, ਸਾਡੀ ਲੰਬੀ ਕੁੜਾਰੀ ਵੇ ਬਾਬੁਲ ਕੇ ਦੇਸ ਜਾਣਾ। ਥੈਂਕ ਯੂ, ਥੈਂਕ ਯੂ ਸਰ। ਕਿਉਂਕਿ ਕਿਤੇ ਨਾ ਕਿਤੇ ਮਿਸਿਸ ਪੰਜਾਬ ਕਰਵਾਉਣ ਦਾ ਸਾਡਾ ਕਾਰਨ ਇਹੀ ਹੈ ਕਿ ਲੋਕ ਪੰਜਾਬੀਅਤ ਨੂੰ ਭੁੱਲ ਰਹੇ ਨੇ, ਸਾਡੇ ਸੱਭਿਆਚਾਰ ਨੂੰ ਭੁੱਲ ਰਹੇ ਨੇ। ਮੈਂ ਇਸ ਲਈ ਇਹ ਚੀਜ਼ਾਂ ਕਹੀਆਂ ਕਿ ਮਿਸਿਸ ਪੰਜਾਬ ਇੱਕ ਜ਼ਰੀਆ, ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਇਸ ਪਲੈਟਫਾਰਮ ਤੋਂ ਪਤਾ ਲੱਗਦੀਆਂ ਜਦੋਂ ਘਰ ਬੈਠੇ ਦੇਖਦੇ ਨੇ, ਬਹੁਤ ਸਾਰੇ ਬੱਚੇ ਵੀ ਦੇਖਦੇ ਆਪਣੇ ਪੇਰੈਂਟਸ ਨਾਲ, ਅਤੇ ਜਿਹੜੇ ਵੀ ਇੱਥੇ ਆਉਂਦੇ ਨੇ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਆਪਣੇ ਪਰਿਵਾਰ ਦੇ ਵਿੱਚ ਅਸੀਂ ਵੈਸਟਰਨ ਕਲਚਰ ਨੂੰ ਤਾਂ ਅਪਣਾ ਹੀ ਰਹੇ ਹਾਂ ਪਰ ਆਪਣੀ ਪੰਜਾਬੀ ਨੂੰ ਅਸੀਂ ਗਵਾਉਣਾ ਨਹੀਂ ਹੈ, ਉਹਦੇ ਨਾਲ ਜੁੜ ਕੇ ਰਹਿਣਾ। ਥੈਂਕ ਯੂ। ਹੁਣ ਮੈਂ ਮੰਚ ਦੇ ਸਦਾ ਦੇਣ ਜਾ ਰਿਹਾ ਟੈਗ ਨੰਬਰ 707 ਈਸ਼ਾ। ਸੈਵਨ ਜ਼ੀਰੋ ਏਟ ਅਮਨਜੋਤ ਕੌਰ।
बच्चे हैं ईवा ते आरव और मैं पठानकोट की रहने वाली हाँ तो मेरा ब्याह चंडीगढ़ होया पे और मैं पसंद है डांस करना म्यूजिक विच मैं हारमोनियम बजा लेती हाँ और मैं रबी श्रोक टैलेंट मिले है कि मैं कोई भी म्यूजिक सुनना तो मैं उसे खुद ही लिरिक्स कट लेती हाँ और अगर मैं गल करा अज की तो जो सभ्याचारक मेले जो करवा रहे हो रिस्पोंस करवा रहे हो ये सामने जो प्लेटफॉर्म मिल रहा है शायद पहले ना मिलता क्योंकि असं पहले बहुत ही एक बिल्कुल नेगेटिव फैमिली नैरो माइंडेड फैमिली तो बिलोंग करते जिसे धियां बाहर नहीं निकल दिता जाता है बट राइट नाउ असं सारे लोग इस लैवल पर पहुँच गए हैं कि असी बिल्कुल ही अपने सभ्याचार को बाहर रिप्रजेंट कर रहे हैं ईवन इंडिया तो भी बाहर ओवरसीज में थैंक यू मैं तो एक गल पूछना चाहवागी इसी क्या असी पहले बहुत नैरो माइंडेड फैमिलीज को बिलोंग करते साढ़े पूर्वज से है ना मैं लगता है हौले हौले दुनिया बदती है हौले हौले हर किसी को चानना होता है कि असी बाहर जाना है मतलब असी अपने ऑरा चो बाहर निकलना है अपने एक जेड़ा साडा तुसी जिदा कह रहे हो नैरो माइंडेडनेस चो बाहर निकलना है तो तुसी इस चीज़ को किस तरह डिफाइन करोगे कि असी इस वेले पूरे डिवेलप हो चुके हैं असी उस नैरो माइंडेडनेस चो बाहर आ चुके हैं मैं प्रैक्टिकली गल करा तो पहले कर देंगे छोटी छोटी उम्र कुड़िया ने लाइफ भी देखी ना स्टडी करवाते जो सादियाँ पड़दादी तुम उन्होंने भी देख लो बिल्कुल छोटी छोटी उम्र में विआह हो जाना सूट तो बाद उन्होंने कहीं कुछ पाके नहीं देखिया तो अब असी प्रेजेंट की गल करें तो असं देख लो असं ओवरसीज भी अपने पंजाब रिप्रजेंट करते हैं असं पोस्ट ग्रैजुएट हो गए हाँ अपने मनपसंद चीज़ा पाते हैं सानू पूरे राइट्स है बाई लॉ कि असी जो भी साडा मन है असं उदा कर सकते हैं साढ़े तो कोई वायलेंस नहीं कर सकता हरासमेंट नहीं सानू कोई कर सकता सो कि बंदा आखिए जिस जमड़े रह जा खुद इस तू मैम एस्टिमेट लगा सकते हो कि साढ़े गुरु नानक देव जी ने यह पहले ही प्रिडिक्शन कर ली सी कि आने वाले टाइम से ही असी प्रगति कर लेंगे मैं लगता है असं अपना सभ्याचार लैके चलते हैं बच्चे तो असं उस सभ्याचार को ही फैलाना चाहते हो तो असं नैगेटिव नहीं कह सकते वन ओवर दी अदर वे है ना हाँ असं फ्लरिश कर रहे हैं पूरी कंट्री अपने पंजाबी सभ्याचार में तो जिते जे असं सूटा तो बाहर निकलने की गल करिए तो सूट एक ऐसा पहरावा है जिहड़ा सब तो वधिया और जिहदे च असी सब तो सोहणे लगदे है ना तो उहदे चों बाहर निकलना मैनूं लगता है नहीं कह सकते असी हाँ असी दुनिया के नाल होके चल रहे हैं ये कह सकते ਤੁਸੀਂ ਗਹਿਣਾ ਬਹੁਤ ਸੋਹਣਾ ਪਾਇਆ ਸਿਰ ਤੇ ਉਹਨੂੰ ਕੀ ਕਹਿੰਦੇ ਹੋ ਮੈਨੂੰ ਉਹਦਾ ਨਾਮ ਦੱਸ ਇਹ ਹੈ ਵੱਡੀ ਸਰਗੀ ਤੇ ਇਹ ਹੈ ਛੋਟੀ ਸਰਗੀ ਪਹਿਲੇ ਦੇ ਜ਼ਮਾਨੇ ਵਿੱਚ ਇਹ ਗੋਲਡ ਨਾਲ ਬਣੀ ਜਾਂਦੀ ਸੀ ਬਟ ਅੱਜ ਕੱਲ੍ਹ ਇੰਨੀ ਮਹਿੰਗਾਈ ਹੋ ਗਈ ਹੈ ਕਿ ਗੋਲਡ ਨਾਲ ਨਹੀਂ ਬਣ ਸਕਦੀ ਬਟ ਅੱਜ ਕੱਲ੍ਹ ਜਿਹਨੂੰ ਕਿ ਖੋਏ ਸੇ ਐਲੋਏ ਨਾਲ ਬਣ ਜਾਂਦੀ ਤਾਂ ਆਪੂ ਨਾਲ ਥੋੜ੍ਹੇ ਬਣਾ ਲੈਂਦੇ ਹਾਂ ਥੈਂਕ ਯੂ ਕਵਿਤਾ ਜੀ ਅਮਨ ਓਕੇ ਅਮਨ ਜੋਤੀ ਪਹਿਲਾਂ ਤਾਂ ਤੁਹਾਡਾ ਆਊਟਫਿਟ ਵਾਕਈ ਬਹੁਤ ਸੋਹਣਾ ਹੈ ਓਕੇ ਮੈਂ ਬਟ ਇਹ 'ਚ ਇੱਕ ਕਮੀ ਹੈ ਤੁਸੀਂ ਆਪੇ ਦੱਸ ਦਿਓ ਪੰਜਾਬੀ ਜੁੱਤੀ ਪੰਜਾਬੀ ਜੁੱਤੀ ਜੇ ਪੰਜਾਬੀ ਜੁੱਤੀ ਹੁੰਦੀ ਫਿਰ ਤੁਸੀਂ ਪੂਰੇ ਪੰਜਾਬੀ ਆਊਟਫਿਟ ਟ੍ਰੈਡੀਸ਼ਨਲ ਲੁਕਾਉਣਾ ਸੀਗਾ ਮੈਂ ਪੰਜਾਬੀ ਜੁੱਤੀ ਪਾਈ ਸੀ ਬਟ ਐਜ਼ ਆਈ ਨੋ ਕਿ ਜਦੋਂ ਅਸੀਂ ਰੈਂਪਾਂ 'ਤੇ ਆਏ ਲੈਫਟ ਇਹ ਕੋਈ ਚੱਕਰ ਨਹੀਂ ਕੋਈ ਜ਼ਰੂਰਤ ਨਹੀਂ ਹੈ ਬਟ ਹਾਂ ਇੱਕ ਤੁਹਾਡਾ ਹਾਂਜੀ ਉਹ ਅਦਰਵਾਈਜ਼ ਪੰਜਾਬੀ ਲੁੱਕ ਤੁਹਾਡੀ ਪੂਰੀ ਹੈ ਥੈਂਕ ਯੂ ਮੈਮ ਤੁਸੀਂ ਕਿੱਥੋਂ ਦੱਸੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਮੈਂ ਪਠਾਨਕੋਟ ਤੋਂ ਬਿਲੋਂਗ ਕਰਦੀ ਹਾਂ ਓਕੇ ਤੁਹਾਡੇ ਪੇਕੇ ਮੇਰੇ ਪਠਾਨਕੋਟ ਦੇ ਹੈ ਮੇਰੇ ਪੇਰੈਂਟਸ ਆਫ ਹੋ ਚੁੱਕੇ ਨੇ ਓਕੇ ਅੱਛਾ ਚਲੋ ਤੁਹਾਡੇ ਕੁਐਸਚਨਸ ਤਾਂ ਹੋ ਗਏ ਨੇ ਮੈਂ ਵੈਸੇ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਸਾਰੇ ਪਲੀਜ਼ ਇੱਕ ਜ਼ੋਰਦਾਰ ਤਾੜੀਆਂ ਪਰਮਿੰਦਰ ਜੀ ਲਈ ਕਰਨ ਬਿਕੋਜ਼ ਮੈਂ ਪਹਿਲਾਂ ਤੁਹਾਨੂੰ ਦੱਸਦਾ ਕਿਉਂ ਕਿਉਂਕਿ ਮੈਨੂੰ ਜਿਹੜਾ ਇੰਨੇ ਜ਼ਿਆਦਾ ਸ਼ਹਿਰਾਂ 'ਚ ਜਾ ਕੇ ਆਡੀਸ਼ਨਸ ਲੈ ਰਿਹਾ ਸਿਰਫ ਤੁਹਾਡੀ ਫੈਸਿਲਿਟੀ ਲਈ ਕਿਉਂਕਿ ਲੈਣ ਅਸੀਂ ਸਿਰਫ ਲੁਧਿਆਣਾ 'ਚ ਵੀ ਲੈ ਸਕਦੇ ਹਾਂ ਬਟ ਤੁਹਾਡੀ ਫਜ਼ੀਬਿਲੀ ਕਿ ਸਾਡੇ ਕੋਈ ਇਹੋ ਜਿਹਾ ਕੋਈ ਮਤਲਬ ਪਾਰਟੀਸਪੈਂਟ ਨਾ ਰਹਿ ਜੇ ਜਿਹਦੇ ਅੰਦਰ ਇੰਨਾ ਹੈ ਸਬੱਬ ਕਿ ਮੈਂ ਕਿਸੇ ਕੋਲ ਜਾਣਾ ਹੈ ਹੈ ਨਾ ਮੈਰਿਜ ਤੋਂ ਬਾਅਦ ਜਾਣਾ ਹੈ ਅਸੀਂ ਪੂਰੀ ਟੀਮ ਲੈ ਕੇ ਇੱਥੇ ਤਾਂ ਆਉਂਦੇ ਹਾਂ ਕਿ ਤੁਹਾਡੇ ਅੰਦਰ ਜਿਹੜਾ ਛਿਪਿਆ ਟੈਲੈਂਟ ਅਸੀਂ ਉਹ ਬਾਹਰ ਕੱਢ ਸਕੀਏ ਆ ਬਿਗ ਰਾਉਂਡ ਆਫ ਅਪਲੌਜ਼ ਫੋਰ ਆਵਰ ਮੈਂਬਰ ਦਾ ਨਾਮ ਟੂ ਟਾਈਮ ਆਨ ਦਿ ਟੇਬਲ ਥੈਂਕ ਯੂ ਸੋ ਮਚ ਥੈਂਕ ਯੂ ਤੇ ਹੁਣ ਤੁਹਾਡੇ ਸਾਰੇ ਦੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਉਸ ਪਾਰਟਿਸਪੈਂਟਸ ਨੂੰ ਮੰਚ 'ਤੇ ਸੱਦਾ ਦੇਣ ਜਾ ਰਹੇ ਹਾਂ ਜਿਨ ਕਿ ਪਿਛਲੇ ਸਾਲ ਵੀ ਸਾਡੇ ਇਸ ਈਵੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਅਤੇ ਉਹਦਾ ਡ੍ਰੀਮ ਹੈ ਕਿ ਮੈਂ ਮਿਸਿਸ ਪੰਜਾਬ ਦਾ ਟੈਗ ਲੈਣਾ ਹੀ ਲੈਣਾ ਅਤੇ ਚਾਹੇ ਇਹਦੇ ਲਈ ਮੈਨੂੰ ਜਿੰਨੀ ਵਾਰ ਮਰਜ਼ੀ ਇਸ ਮੰਚ 'ਤੇ ਆਉਣਾ ਪਏ
ਤੇ ਇਹੋ ਦੇ ਪੈਸ਼ਨ ਲਈ ਵੀ ਸਲਾਮ ਹੈ, ਇਸ ਜਜ਼ਬੇ ਨੂੰ ਸਲਾਮ ਹੈ। ਜ਼ੋਰਦਾਰ ਤਾਲੀਆਂ ਟੈਕ ਨੰਬਰ 709 ਕਵਿਤਾ ਸ਼ਰਮਾ। ਸ਼੍ਰੀ ਗੁਰੂ ਤੇਗ ਬਹਾਦਰ ਉਹਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਸੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਜਿੱਥੇ ਗੁਰਬਾਣੀ ਦੇ ਵਿੱਚ ਔਰਤ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਗਿਆ ਹੈ, ਅਤੇ ਸਭ ਤੋਂ ਉੱਚੇ ਦਰਜੇ ਦੇ ਵਿੱਚ ਜੋ ਔਰਤ ਦਾ ਰੂਪ ਆਉਂਦਾ ਹੈ ਅਸੀਂ ਸਭ ਜਾਣਦੇ ਹਾਂ, ਉਹ ਹੈ ਮਾਂ। ਅਸੀਂ ਰੱਬ ਲੱਭਣ ਲਈ ਮੰਦਿਰ ਮਸਜਿਦ ਗੁਰਦੁਆਰੇ ਜਾਂਦੇ ਹਾਂ ਅਤੇ ਰੱਬ ਕਹਿੰਦਾ ਬੰਦੇ ਤੁਹਾਨੂੰ ਮਾਵਾਂ ਦਿੱਤੀਆਂ ਨੇ, ਮੇਰੇ ਘਰ ਤੱਕ ਮੈਂ ਪਹੁੰਚਣ ਲਈ ਇਹ ਰਾਹਾਂ ਦਿੱਤੀਆਂ ਨੇ, ਪੈਰਾਂ ਹੇਠਾਂ ਜਨਤ ਸਿਰ 'ਤੇ ਛਾਵਾਂ ਦਿੱਤੀਆਂ ਨੇ। ਰੱਬ ਦਾ ਮਜ਼ਾਕ ਨਾ ਉਡਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਜੀ ਅਤੇ ਸਾਰਿਆਂ ਨੂੰ ਬੈਠਿਆਂ ਨੂੰ ਅਤੇ ਜੋ ਲਾਈਵ ਹੋ ਕੇ ਵੇਖ ਰਹੇ ਨੇ ਉਹਨਾਂ ਨੂੰ, ਜੋ ਤੁਹਾਨੂੰ ਰੱਬ ਰੂਪੀ ਮਾਂ ਲੱਭੀ ਹੈ ਨਾ ਉਹਦਾ ਸਤਿਕਾਰ ਕਰੋ, ਉਹਦੀ ਹਰ ਗੱਲ ਮੰਨੋ। ਤੁਹਾਨੂੰ ਮੰਦਰ ਮਸਜਿਦ ਗੁਰਦੁਆਰੇ ਜਾਣ ਦੀ ਲੋੜ ਨਹੀਂ ਪਏਗੀ, ਮੇਰੀ ਗੱਲ ਲਿਖ ਕੇ ਲੈ ਲਓ, ਰੱਬ ਤੁਹਾਨੂੰ ਤੁਹਾਡੀ ਮਾਂ ਦੀਆਂ ਅੱਖਾਂ ਵਿੱਚ ਹੱਸਦਾ ਹੋਇਆ ਹੀ ਨਜ਼ਰ ਆਏਗਾ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਵਿਤਾ ਸ਼ਰਮਾ, ਮੈਂ ਪਠਾਨਕੋਟ ਸ਼ਹਿਰ ਤੋਂ ਹੀ ਰਹਿਣ ਵਾਲੀ ਹਾਂ। ਪੇਸ਼ੇ ਤੋਂ ਮੈਂ ਇੱਕ ਮੈਡੀਕਲ ਰਿਪ੍ਰਜੈਂਟੇਟਿਵ ਹਾਂ ਅਤੇ ਮੇਰੇ ਹਸਬੈਂਡ ਦਾ ਨਾਮ ਮਿਸਟਰ ਸੰਜੀਵ ਸ਼ਰਮਾ ਹੈ ਅਤੇ ਪੇਸ਼ੇ ਤੋਂ ਇੱਕ ਬਿਜ਼ਨਸਮੈਨ ਨੇ ਅਤੇ ਸਾਡੇ ਦੋਵਾਂ ਦਾ ਇੱਕ ਬੱਚਾ ਹੈ ਜੋ 10 ਸਾਲ ਦਾ, ਉਸਦਾ ਨਾਮ ਨਿਗਮ ਹੈ ਜੀ। ਮੇਰੇ ਸ਼ੌਂਕ ਦੀ ਗੱਲ ਕਰੀਏ ਤਾਂ ਮੈਨੂੰ ਨੱਚਣਾ ਗਾਉਣਾ ਬਹੁਤ ਪਸੰਦ ਹੈ ਜੀ। ਪਰਿਵਾਰ ਵਿੱਚ ਮੇਰੀ ਸੱਸ, ਸੋਹਰਾ, ਜੇਠ, ਜੇਠਾਣੀ, ਨਨਣ ਅਤੇ 2 ਬੱਚੇ ਨੇ ਜੀ। ਅਤੇ ਜੇ ਟੈਲੈਂਟ ਦੀ ਗੱਲ ਕਰੀਏ ਅਤੇ ਟੈਲੈਂਟ ਦੇ ਵਿੱਚ ਮੈਨੂੰ ਹੱਸਣਾ, ਨੱਚਣਾ, ਗਾਉਣਾ ਬਹੁਤ ਪਸੰਦ ਹੈ। ਅਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਪਰਮਿੰਦਰ ਸਰ ਜੀ ਦਾ, ਜੋ ਹਰ ਸਾਲ ਔਰਤਾਂ ਨੂੰ ਘਰ ਕਰਦੀਆਂ ਸਾਨੂੰ ਇਹ ਜਿਤਾਉਂਦੇ ਨੇ ਕਿ ਜੇ ਅਸੀਂ ਤਪਦੀ ਹੋਈ ਗਰਮੀ ਦੇ ਵਿੱਚ ਅਤੇ ਠੁੱਰਦੀ ਹੋਈ ਠੰਡ ਦੇ ਵਿੱਚ ਰਸੋਈ ਦੇ ਘਰ ਵਿੱਚ ਜਾ ਕੇ ਰੋਟੀ ਬਣਾ ਸਕਦੇ ਹਾਂ, ਮਾਂ ਕਾਲੀ ਬਣ ਕੇ ਆਪਣੇ ਪਰਿਵਾਰ ਦੀ ਰੱਖਿਆ ਕਰ ਸਕਦੇ ਹਾਂ ਅਤੇ ਮੋਢੇ ਨਾਲ ਮੋਢਾ ਲਾ ਕੇ ਆਪਣੇ ਹਸਬੈਂਡ ਦੇ ਨਾਲ ਸਮਾਜਿਕ, ਪਰਿਵਾਰਿਕ ਅਤੇ ਕੰਮ ਕਾਜੀ ਦੌਰ 'ਚ ਸਾਥ ਦੇ ਸਕਦੇ ਹਾਂ ਨਾ, ਅਤੇ ਇਹ ਜਨਾਨੀ ਕੁਝ ਵੀ ਕਰ ਸਕਦੀ ਹੈ, ਚਾਹੇ ਉਹ ਆਪਣੇ ਹੁਸਨ ਅਤੇ ਹੁਨਰ ਦਾ ਝੰਡਾ ਹੀ ਕੱਢਣਾ ਕਿਉਂ ਨਾ। ਸਤਿ ਸ਼੍ਰੀ ਅਕਾਲ। ਮੈਂ ਪੁੱਛਣ ਲੱਗੀ ਸੀ ਰਿਮੋਟ ਕਿੱਥੇ ਹੈ। ਪਹਿਲੀ ਗੱਲ ਤਾਂ ਤੁਹਾਡਾ ਕੈਟਵਾਕ ਵਾਸ ਪਰਫੈਕਟ, ਥੈਂਕ ਯੂ। ਦੂਜੀ ਗੱਲ ਮੈਂ ਪੁੱਛਣਾ ਚਾਹੂੰਗੀ, ਇਹਨਾਂ ਕੌਨਫੀਡੈਂਸ ਕਿੱਥੋਂ ਆਇਆ? ਮੈਂ ਇਸ ਵਾਰ ਵੀ ਪਾਰਟਿਸਪੇਟ ਕੀਤਾ ਸੀ, ਕੌਨਫੀਡੈਂਸ ਉਦੋਂ ਵੀ ਸੀਗਾ ਬਟ ਆਪਣੇ ਆਪ ਨੂੰ ਰਿਪ੍ਰਜੈਂਟ ਕਰਨਾ ਨਹੀਂ ਸੀ ਆਉਂਦਾ ਅਤੇ ਜਦੋਂ ਅਸੀਂ ਹਾਰ ਕੇ ਸਿੱਖਦੇ ਹਾਂ ਅਤੇ ਜਦੋਂ ਅਸੀਂ ਕੁਛ ਸਿੱਖਦੇ ਹਾਂ ਨਾ ਤਾਂ ਜ਼ਰੂਰ ਉਸ ਚੀਜ਼ ਦਾ ਫਲ ਸਾਨੂੰ ਮਿਲਦਾ, ਚਾਹੇ ਲੇਟ ਹੀ ਮਿਲੇ। ਥੈਂਕ ਯੂ। ਮੈਂ ਮਤਲਬ ਮੈਨੂੰ ਲੱਗ ਰਿਹਾ ਸੀ ਪਿਛਲੇ ਸਾਲ ਵਾਲੀ ਕਵਿਤਾ ਨਹੀਂ, ਕਿਉਂਕਿ ਪਿਛਲੇ ਸਾਲ ਵੀ ਮੈਂ ਜੱਜ ਕੀਤਾ ਸੀ, ਮੂਵਮੈਂਟ ਮੈਂ ਦੇਖੀ ਹੈ। ਅਤੇ ਤੁਸੀਂ ਜਿਸ ਤਰ੍ਹਾਂ ਹੁਣੇ ਵਿੱਚ ਮਾਂ ਦੀ ਗੱਲ ਨਾ ਛੇੜੀ, ਇਹਦੇ ਪਿੱਛੇ ਕੋਈ ਲਾਈਕ ਇਹਦੇ ਨਾਲ ਕੋਈ ਗੱਲ ਰਿਲੇਟ ਕਰਦੀ ਹੈ ਤੁਹਾਡੀ ਲਾਈਫ ਵਿੱਚ, ਕੁਛ ਇੱਦਾਂ ਦਾ ਕੋਈ ਆਈ ਮੀਨ ਕੁਛ ਰਿਲੇਟ ਕਰਦਾ ਲਾਈਫ ਦੇ ਨਾਲ ਜੋ ਤੁਸੀਂ ਇਹ ਮੈਸੇਜ ਦਿੱਤਾ? ਸਾਰੇ ਮਾਵਾਂ ਦੀ ਬਹੁਤ ਇੱਜ਼ਤ ਕਰਦੇ ਨੇ ਅਤੇ ਇਸੇ ਕਰਕੇ ਮੈਨੂੰ ਵੀ ਉਹੀ ਸਿਖਾਇਆ ਗਿਆ ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਪੇਰੈਂਟਸ ਦੀ ਇੱਜ਼ਤ ਕਰੋ। ਮਾਂ ਨਹੀਂ ਤੁਹਾਡੇ ਘਰ ਵਿੱਚ ਜਿੰਨੀ ਵੀ ਜਨਾਨੀ ਹੈ, ਚਾਹੇ ਤੁਹਾਡੀ ਵੋਟੀ ਹੈ, ਚਾਹੇ ਤੁਹਾਡੀ ਕੁੜੀ ਹੈ, ਉਹਦੀ ਇੱਜ਼ਤ ਕਰੋ। ਅਤੇ ਮੈਮ ਪੁੱਛ ਰਹੇ ਸੀਗੇ ਕਿ ਤੁਹਾਡਾ ਰਿਮੋਟ ਮਤਲਬ ਹੈ ਨਾ, ਅਤੇ ਵੈਸੇ ਤੁਹਾਡਾ ਕੋਈ ਰਿਮੋਟ ਹੈਗਾ ਵੈਸੇ ਕਿ ਲਾਈਕ ਤੁਹਾਨੂੰ ਕੋਈ ਚੁੱਪ ਕਰਾ ਸਕਦਾ ਹੁੰਦਾ? ਮੇਰੇ ਖਿਆਲ ਨਾਲ ਕੋਈ ਕੋਈ ਟੈਲੈਂਟ ਦੀ ਮੈਂ ਐਪਰੀਸ਼ੀਏਟ ਕੀਤਾ ਤੁਹਾਨੂੰ ਹੈ ਨਾ, ਪਹਿਲਾਂ ਮੈਂ ਐਪਰੀਸ਼ੀਏਟ ਕੀਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਹਰ ਇੱਕ ਇਨਸਾਨ ਨੂੰ ਲਾਈਫ 'ਚ ਇੱਕ ਹੁੰਦਾ ਕਿ ਜਿਹੜਾ ਉਹਨੂੰ ਚੁੱਪ ਕਰਾਉਂਦਾ ਹੈ, ਅਲੱਗ ਅਲੱਗ ਵੋਟ ਤੁਹਾਡੇ ਮੰਮਾ ਉਹ ਸਾਰੇ ਚੁੱਪ ਕਰਾ ਦਿੰਦੇ। ਓਕੇ, ਤੁਸੀਂ ਆਪਣੇ ਹਸਬੈਂਡ ਦੀ ਖੂਬੀ ਦੱਸੋ ਕਿ ਉਹ ਆਪਣੇ ਨਾਲ ਜੁੜੀ ਔਰ ਆਪਣੇ ਤੋਂ ਬਾਹਰ ਹਰ ਇੱਕ ਔਰਤ ਦੀ ਬਹੁਤ ਇੱਜ਼ਤ ਕਰਦੇ ਨੇ, ਚਾਹੇ ਉਹ ਮੈਂ ਹਾਂ, ਉਹਦੀ ਮੰਮਾ ਹੋਵੇ ਜਾਂ ਮੇਰੀ ਮੰਮਾ ਹੋਵੇ, ਇਹ ਉਹਨਾਂ ਵਿੱਚ ਬਹੁਤ ਹੋਵੇ। ਅਤੇ ਤੁਸੀਂ ਆਪਣੇ ਆਪ ਵਿੱਚ ਕੋਈ ਵੀ ਇੱਕ ਚੀਜ਼ ਜਿਹੜੀ ਤੁਸੀਂ ਇੰਪਰੂਵ ਕਰਨਾ ਚਾਹੋ ਹੋਰ ਵੀ?
ਤਾਂ ਮੈਨੂੰ ਲੱਗਦਾ ਹੋਵੇ ਕਿ ਮੇਰਾ ਥੋੜ੍ਹਾ ਜਿਹਾ ਨੈਗੇਟਿਵ ਪੁਆਇੰਟ ਹੈ, ਮੈਂ ਇਹਨੂੰ ਹੋਰ ਵਧੀਆ ਕਰਨਾ। ਮੈਮ ਮੇਰਾ ਨੈਗੇਟਿਵ ਪੁਆਇੰਟ ਮੈਨੂੰ ਤਾਂ ਚੰਗਾ ਹੀ ਲੱਗਦਾ ਸਾਰਾ ਕੁਛ ਆਪਣੇ ਵਿੱਚ, ਕਿਹਨੂੰ ਕੁਛ ਖਰਾਬ ਲੱਗਿਆ। ਨਹੀਂ ਫਿਰ ਵੀ ਕਈ ਵਾਰ ਹੁੰਦਾ ਨਾ ਸਾਨੂੰ ਆਪਣੇ ਆਪ ਦਾ ਪਤਾ ਹੁੰਦਾ ਕਿ ਲਾਈਕ ਆਹ ਚੀਜ਼ ਮੈਨੂੰ ਆਪਣੇ ਆਪ 'ਚ ਬਦਲ ਲੈਣੀ ਚਾਹੀਦੀ। ਮੈਨੂੰ ਲੱਗਦਾ ਹੈ ਕਿ ਮੈਂ ਨਾ ਐਕਸਟਰਾ ਇਮੋਸ਼ਨਲ ਹਾਂ, ਅਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮੇਰੇ ਲਈ ਮਾੜਾ ਵੀ ਹੈਗਾ, ਅਤੇ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਸ ਕਰਕੇ ਥੋੜ੍ਹਾ ਠੀਕ ਕਰ। ਤੁਸੀਂ ਟੈਲੈਂਟ ਚਾਹੁੰਦੇ ਕੀ ਕਰ ਰਹੇ ਹੋ? ਮੈਂ ਡਾਂਸ ਕਰ ਰਹੀ। ਥੈਂਕ ਯੂ ਸੋ ਮਚ। ਨੀਤੀ ਸੈਣੀ ਟੈਕ ਨੰਬਰ 7 ਬਲ 0। ਜਦੋਂ
ਸਿੰਘ ਹੁੰਦੇ ਤੇ ਹੋਰ ਜਿਹੜੇ ਹੁੰਦੇ ਆ ਲੇਡੀ ਨੂੰ ਜਿਹੜਾ ਟਾਈਟਲ ਦਿੱਤਾ ਜਾਂਦਾ ਹੈ ਉਹ ਕਿ ਤੁਸੀਂ ਜਿਹੜਾ ਟਾਈਟਲ ਦਿੱਤਾ ਸੀ ਉਹ ਹੋਰਾ ਹਾਂਜੀ ਉਹ ਹੋਰਾ ਬਟ ਮੈਂ ਜਿਸ ਤੱਕ ਮੇਰੀ ਨੌਲੇਜ ਹੈ ਮੇਬੀ ਆਈ ਐਮ ਰੋਂਗ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ ਤੇ ਉਹਦਾ ਮਤਲਬ ਕੀ ਸੀ ਕਿਉਂ ਦਿੱਤਾ ਸੀ ਜਿਹੜੀ ਕਿ ਜਿੱਦਾਂ ਪੰਜਾਬਨ ਸਿੰਘਣੀ ਕਿ ਉਹ ਕਿਸੇ ਤੋਂ ਡਰਦੀ ਨਹੀਂ ਜਦੋਂ ਵੀ ਕਦੀ ਮਤਲਬ ਲੋੜ ਪੈਂਦੀ ਤੇ ਉਹ ਅਗਾਂਹ ਵੱਧ ਕੇ ਹੌਸਲੇ ਨਾਲ ਆਪਣਾ ਫਰਜ਼ ਅਦਾ ਕਰਦੀ ਹੈ ਜਿਵੇਂ ਜਦੋਂ ਔਰੰਗਜ਼ੇਬ ਜੀ ਸੀਗੇ ਜਿਹੜੇ ਸੋਰੀ ਔਰੰਗਜ਼ੇਬ ਜੀ ਨਹੀਂ ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਸੋਰੀ ਔਰੰਗਜ਼ੇਬ ਜਿਹੜੇ ਬਹੁਤ ਜ਼ਾਲਮ ਸੀ ਉਹਨਾਂ ਨੇ ਜਦੋਂ ਪੰਜਾਬ 'ਤੇ ਹਮਲੇ ਕੀਤੇ ਸੀ ਅਤੇ ਉਹ ਪੰਜਾਬ ਨੂੰ ਮਤਲਬ ਸਾਡੇ ਸਿੱਖਾਂ ਨੂੰ ਮੁਸਲਮਾਨ ਬਣਾ ਰਹੇ ਸੀ ਅਤੇ ਉਸ ਟਾਈਮ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲੋੜ ਮਹਿਸੂਸ ਕੀਤੀ ਕਿ ਕੁਝ ਜਿਹੜੇ ਸਿੰਘ ਹੈ ਉਹ ਅੱਗੇ ਆਉਣ ਅਤੇ ਉਹਨਾਂ ਨੇ ਸਿੰਘਾਂ ਨੂੰ ਉਹ ਟਾਈਟਲ ਦਿੱਤਾ ਅਤੇ ਹੋਰਾਂ ਨੂੰ ਮਤਲਬ ਜਿਹੜੀ ਸਿੱਖ ਜਨਾਨੀਆਂ ਹੁੰਦੀਆਂ ਦਾ ਮਤਲਬ ਕੀ ਮਤਲਬ ਮੈਮ ਜਿਹੜੀ ਸ਼ੇਰਨੀ ਹੈ ਜਿਹੜੀ ਬਹੁਤ ਹੌਸਲੇ ਵਾਲੀ ਜਿਹੜੀ ਲੇਡੀ ਹੈ ਪ੍ਰਿੰਸੈਸ ਹੁੰਦਾ ਹੈ ਪ੍ਰਿੰਸੈਸ ਹਾਂਜੀ ਠੀਕ ਥੈਂਕ ਯੂ ਓਕੇ